हाँ जी प्यारे विद्यार्थियों, लोक तारा की भूमिका इस पुस्तक दे विच्चों सुखदेव माधपुरी का आर्टिकल या निबंध बुझण वाली बातें उस दे बारे कुछ गल्लां तुहाडे नाल सांझियां करांगा। पिछले लैक्चर दे विच आपां लोक कहानियां दी खानाबदोशी बारे गल कीती सी। इस लैक्चर दे विच आपां बुझण वालियां बातां बारे चर्चा करांगे। जिवें कि मैं पहलां दस्सिया कि सुखदेव माधपुरी दी ये निबंधकारी है इस टॉपिक दे उत्ते, इस सिरलेख दे उत्ते। तां गल करदे हां बुझण वालियां बातां। इस दा विशा जिहड़ा है इस आर्टिकल दा, वो पंजाबी बुझारतां बारे है। बुझण वालियां बातों नूं असीं बुझारतां भी कह दिंदे हां। इन्हां दी जिहड़ी उत्पत्ति किस तरह हुंदी है और इसना दा विकास किवें करदा है ते संसार पद्धर ते इह किवें प्रचलित हुंदियां है, इन्हां दी पुरातन परंपरा ते इहदे विच संभाले सभ्याचारक तत्तां बारे की सानूं जानकारी मिलदी है, इह सारियां जिहड़ियां चीज़ां हैगियां उह इस निबंध दा हिस्सा हैगियां। ते निबंधकार ने इन्हां भिन्न भिन्न प्रकार दियां जिहड़ियां बुझारतां हैगियां उन्हां दे नमूने दे के इस निबंध नूं होर भी रोचक बनाया। बुझारतां जिहड़ियां है, जिन्हां नूं पुछण वालियां बातां भी कह दिंदे असीं, पंजाबी जीवन दा इक अनिखड़ अंग है। ये मनुख दे मनोरंजन दा साधन ही नहीं बल्कि उन्हां दे वस्तु ज्ञान नूं प्रचंड करन दा भी प्रमुख साधन है। बुझारतां लोक बुद्धि दा चमत्कार परखण लई विशेष स्थान रखदियां। ये लोक साहित दे मुढले रूपां विच्चों असीं कह सकदे हां। यानी पुराने जमाने दे विच लोक बुझारतां पा के, बजुर्ग जिहड़े बुझारतां पा के किसे बच्चे दे आईक्यू दा, उसकी बौद्धिकता दा पता लाया करते सी। ते बुझारतां दी उत्पत्ति जां विकास जिहड़ा है, इह जिहड़ी परंपरा हैगी उन्नी पुरानी है जिन्नी मनुख दी अपनी कहानी पुरानी है। इन्हां दा जन्म जिहड़ा है उह मनुख दीआं दो मनोवृत्तियां, राग ते कौतक प्रीता दे अधीन हुंदा है। राग ते कौतक प्रीता। बुझारतां नूं किसने रचिया ते कदों रचिया, इहदे बारे कुछ नहीं असीं कह सकते। ये लोकां नूं विरसे च प्राप्त होया ज्ञान दा इक सुमा मन सकदे हां, जो कि लोक मानस दी प्रवानगी नाल पीढ़ी दर पीढ़ी साडे कोल पुज्जिया। ते बुझारत दी सिरजना ਇੱਕ ਅਜਿਹੇ ਰਹੱਸਮਈ ਤੇ ਗੁੰਝਲ ਭਰਪੂਰ ਪ੍ਰਸ਼ਨ ਦੇ ਰੂਪ 'ਚ ਹੁੰਦੀ ਹੈ, ਜਿਸ ਦਾ ਸੰਕੇਤਕ ਰੂਪ ਵਿੱਚ ਰੂਪ ਜਿਹੜਾ ਹੈ, ਜਿਸ ਦਾ ਸੰਕੇਤ ਜਿਹੜਾ ਹੈ ਉਸ ਬਜ਼ਾਰ ਦੇ ਵਿੱਚ ਹੀ ਲੁਕਿਆ ਹੋਇਆ ਹੁੰਦਾ ਹੈ, ਉਹਦੇ ਵਿੱਚ ਹੀ ਲੁਪਤ ਹੁੰਦਾ ਹੈ। ਤੇ ਬੁਝਾਰਤ ਪਾਉਣ ਵਾਲਾ ਇੱਕ ਅਜਿਹਾ ਸੋਚ ਭਰਪੂਰ ਤੇ ਰਹੱਸਮਈ ਵਾਤਾਵਰਨ ਪੈਦਾ ਕਰ ਦਿੰਦਾ ਹੈ ਕਿ ਸਰੋਤੇ ਉਸ ਦਾ ਜਵਾਬ ਲੱਭਣ ਲਈ ਕਾਹਲੇ ਪੈ ਜਾਂਦੇ ਹਨ। ਫਿਰ ਜਿਹੜੀਆਂ ਬੁਝਾਰਤਾਂ ਹੈਗੀਆਂ ਇਹ ਸੰਸਾਰ ਭਰ ਦੀਆਂ ਬੋਲੀਆਂ 'ਚ ਪ੍ਰਾਪਤ ਹੁੰਦੀਆਂ। ਅੰਗਰੇਜ਼ੀ ਵਿੱਚ ਇਹਨਾਂ ਨੂੰ ਰਿਡਲ ਕਹਿ ਦਿੰਦੇ ਆ, ਫਰਾਂਸੀਸੀ ਵਿੱਚ ਇਹਨਾਂ ਨੂੰ ਡੈਵੰਟੀ ਕਹਿ ਦਿੰਦੇ ਆ, ਲਾਤੀਨੀ ਵਿੱਚ ਐਨੀਗਮਾ ਕਹਿ ਦਿੱਤਾ ਜਾਂਦਾ ਹੈ, ਤੇ ਜਰਮਨ ਵਿੱਚ ਰਤੀਜ਼ਲ ਕਹਿ ਦਿੰਦੇ ਆ, ਚੀਨੀ ਵਿੱਚ ਮੀਯੂ ਕਹਿ ਦਿੰਦੇ ਆ, ਉਰਦੂ ਤੇ ਹਿੰਦੀ ਦੇ ਵਿੱਚ ਪਹੇਲੀ ਕਹਿ ਦਿੰਦੇ ਆ, ਸਿੰਧੀ ਦੇ ਵਿੱਚ ਗੁਜਾਰਤ ਕਹਿ ਦਿੰਦੇ ਆ, ਪਸ਼ਤੋ 'ਚ ਇਹਨੂੰ ਆੜ ਕਹਿ ਦਿੰਦੇ ਆ, ਹਿੰਦੀ 'ਚ ਧਾਂਦਾ ਵੀ ਕਹਿ ਦਿੰਦੇ ਆ, ਸੰਸਕ੍ਰਿਤ ਦੇ ਵਿੱਚ ਇਹਨੂੰ ਪ੍ਰਹੇਲਕਾ ਵੀ ਕਹਿ ਦਿੰਦੇ ਆ, ਪ੍ਰਹੇਲਕਾ, ਤੇ ਫਾਰਸੀ 'ਚ ਦੀਸਤਾ ਕਹਿ ਦਿੰਦੇ ਆ, ਤੇ ਅਰਬੀ ਦੇ ਵਿੱਚ ਇਹਨੂੰ ਲਗਜ਼ ਵੀ ਕਿਹਾ ਜਾਂਦਾ। ਪੰਜਾਬ ਦੀਆਂ ਜਿਹੜੀਆਂ ਸਥਾਨਕ ਬੋਲੀਆਂ ਦੇ ਵਿੱਚ ਇਹਨਾਂ ਨੂੰ ਮਦਾਵਲੀ ਵੀ ਕਹਿ ਦਿੰਦੇ ਆ, ਬੁਝੋਵਲ ਵੀ ਕਹਿ ਦਿੰਦੇ ਆ, ਬੁਝੱਕਾ ਵੀ ਕਹਿ ਦਿੰਦੇ ਆ, ਬਤੋਲੀ ਵੀ ਕਹਿ ਦਿੰਦੇ ਆ। ਤਾਂ ਇਸ ਤਰ੍ਹਾਂ ਬੁਝਾਰਤਾਂ ਜਿਹੜੀਆਂ ਸੰਸਾਰ ਭਰ ਦਾ ਇੱਕ ਵਡਮੁੱਲਾ ਖਜ਼ਾਨਾ ਹੈ, ਇਹਨਾਂ ਦੇ ਸਾਹਿਤਕ, ਇਤਿਹਾਸਿਕ ਤੇ ਸੱਭਿਆਚਾਰਕ ਮਹੱਤਵ ਨੂੰ ਮੁੱਖ ਰੱਖਦਿਆਂ ਵਿਦਵਾਨਾਂ ਵੱਲੋਂ ਇਹਨਾਂ ਦੇ ਗ੍ਰਹਿ ਸੰਗ੍ਰਹਿ ਕਰਨ ਦੇ ਬਹੁਤ ਸਾਰੇ ਯਤਨ ਕੀਤੇ ਗਏ ਆ। ਇਹ ਅਸਚਰਜਤਾ, ਅਦਭੁਤਤਾ ਤੇ ਹਾਸ ਰਸ ਦੇ ਨਾਲ ਭਰਪੂਰ ਹੁੰਦੀਆਂ, ਭਾਵ ਉਹਨਾਂ ਦੇ ਨਾਲ ਗਲੇਫੀਆਂ ਹੋਈਆਂ ਹੁੰਦੀਆਂ। ਬੁਝਾਰਤਾਂ ਪਾਉਣ ਦੀ ਤੇ ਬੁਝਾਰਤਾਂ ਬੁੱਝਣ ਦੀ ਪਰੰਪਰਾ ਜਿਹੜੀ ਹੈ ਉਹ ਬਹੁਤ ਪੁਰਾਣੀ ਹੈ। ਇਹ ਨਿਆਣਿਆਂ ਤੇ ਸਿਆਣਿਆਂ ਦੇ ਬੁੱਧੀ ਸੰਗਰਾਮ ਦੇ ਸਾਂਝੇ ਅਖਾੜੇ ਦੇ ਰੂਪ 'ਚ ਪ੍ਰਚਲਿਤ ਰਹੀਆਂ। ਇਹ ਮੌਖਿਕ ਰੂਪ 'ਚ ਪੀੜ੍ਹੀਓ ਪੀੜ੍ਹੀ ਚੱਲਦੀਆਂ ਸਾਡੇ ਕੋਲ ਪੁੱਜੀਆਂ। ਲਿਖਤੀ ਸਾਹਿਤ 'ਚ ਬੁਝਾਰਤਾਂ ਦੀ ਪਰੰਪਰਾ
वैदिक काल च आरंभ होंगी है। ऋगवेद दे विच आत्मा परमात्मा दे सरूप संबंधी जिहड़े विश्लेषण करन वाले मंत्र है वह भी अपने आप दे विच बुझारता ही है। तो पंजाबी विच इन्हां दा सब तो पहला जिक्र श्री गुरु ग्रंथ साहिब विच होया देखिया जा सकता है। बाइबल दे विच बुझारता पाउण दा जिक्र है। भारत दे आदिवासी कबीलियां चों गोंड परखाण ते बिरहोर इन्हां जातियां दे विच ਵਿਆਹਾਂ ਦੇ ਵਿੱਚ ਲਾੜੇ ਤੋਂ ਬੁਝਾਰਤ ਪੁੱਛਣੀ ਇੱਕ ਲਾਜ਼ਮੀ ਰਸਮ ਹੈ ਤੇ ਬੁਝਾਰਤਾਂ ਪਾਉਣ ਦਾ ਮਕਸਦ ਬੁੱਝਣ ਵਾਲੇ ਦੀ ਬੁੱਧੀ ਦੀ ਪ੍ਰੀਖਿਆ ਲੈਣਾ ਹੁੰਦਾ। ਪੰਜਾਬੀ ਦੀਆਂ ਅਨੇਕਾਂ ਲੋਕ ਕਹਾਣੀਆਂ ਦੇ ਵਿੱਚ ਸ਼ਹਿਜ਼ਾਦੀਆਂ ਜਿਹੜੀਆਂ ਉਹ ਰਾਜਕੁਮਾਰਾਂ ਤੋਂ ਉਹਨਾਂ ਦੀ ਬੁੱਧੀ ਦੀ ਪ੍ਰੀਖਿਆ ਲਈ ਬੁਝਾਰਤਾਂ ਪਾਉਂਦੀਆਂ। ਜਿਹੜਾ ਬੁੱਝ ਲੈਂਦਾ ਸੀ ਉਹ ਉਸ ਨਾਲ ਵਿਆਹ ਕਰਵਾ ਲੈਂਦੀਆਂ ਸੀ, ਜਿਹੜਾ ਨਾ ਬੁੱਝ ਸਕੇ ਉਸਨੂੰ ਮੌਤ ਤੱਕ ਦੀ ਸਜ਼ਾ ਵੀ ਜਿਹੜੀ ਹੈ ਉਹ ਦੇ ਦਿੱਤੀ ਜਾਂਦੀ ਸੀ। ਯਾਨੀ ਉਹਨਾਂ ਦੀ ਬੌਧਿਕਤਾ ਪਰਖ ਕੇ ਫਿਰ ਉਹ ਵਿਆਹ ਕਰਵਾਉਂਦੀਆਂ ਸੀ। ਅਤੇ ਪੰਜਾਬ ਦੇ ਲੋਕ ਹਮੇਸ਼ਾ ਹੀ ਬੁਝਾਰਤਾਂ ਪਾ ਕੇ ਅਤੇ ਬੁੱਝ ਕੇ ਆਨੰਦ ਮਾਣਦੇ ਰਹੇ ਹੈ। ਇਸ ਮੌਕੇ ਵੱਡੇ ਵੱਡੇ ਸਿਆਣਿਆਂ ਨੂੰ ਮਿੱਠੀਆਂ ਹਾਰਾਂ ਦਾ ਵੀ ਸਾਹਮਣਾ ਵੀ ਕਰਨਾ ਪੈਂਦਾ ਹੈ, ਹਾਰ ਝੱਲਣੀ ਪੈਂਦੀ ਹੈ। ਕਈ ਵਾਰ ਨਿੱਕੇ ਨਿਆਣੇ ਜਿਹੜੇ ਆ ਬਾਤ ਨੂੰ ਬੁੱਝ ਲੈਂਦੇ ਆ, ਬੁਝਾਰਤ ਨੂੰ ਬੁੱਝ ਲੈਂਦੇ ਆ, ਵੱਡਿਆਂ ਦੇ ਉਹ ਗੇੜ 'ਚ ਨਹੀਂ ਆਉਂਦੀ। ਅਤੇ ਪੰਜਾਬੀ ਦੇ ਵਿੱਚ ਹਜ਼ਾਰਾਂ ਬੁਝਾਰਤਾਂ ਮੌਜੂਦ ਹੈ ਜਿਹੜੀਆਂ ਕਿ ਪੰਜਾਬੀ ਸੱਭਿਆਚਾਰ ਦਾ ਦਰਪਣ ਹੈ, ਸ਼ੀਸ਼ਾ ਹੈ। ਇਹਨਾਂ 'ਚੋਂ ਪੰਜਾਬੀ ਜੀਵਨ ਦੀ ਝਲਕ ਜਿਹੜੀ ਹੈ ਬੜੀ ਸਾਫ ਦਿਖਾਈ ਦਿੰਦੀ ਹੈ। ਇਹ ਬਹੁਤ ਹੀ ਸੋਚ ਭਰਪੂਰ ਅਦਭੁਤ ਰਸੀਲੀਆਂ ਅਤੇ ਵੰਨ ਸੁਣੀਆਂ ਹੁੰਦੀਆਂ। ਸ਼ਾਇਦ ਹੀ ਕੋਈ ਚੀਜ਼ ਹੋਵੇ ਜਿਸ ਸੰਬੰਧੀ ਪੰਜਾਬੀ 'ਚ ਕੋਈ ਬੁਝਾਰਤ ਨਾ ਮੌਜੂਦ ਹੋਵੇ। ਇਹ ਮਨੁੱਖੀ ਸਰੀਰ ਦੇ ਅੰਗਾਂ ਬਾਰੇ ਵੀ ਹੋ ਸਕਦੀਆਂ, ਪ੍ਰਕਿਰਤੀ ਬਾਰੇ ਵੀ ਹੋ ਸਕਦੀਆਂ, ਫਸਲਾਂ ਬਾਰੇ ਵੀ ਹੋ ਸਕਦੀਆਂ, ਬਨਸਪਤੀ ਬਾਰੇ ਵੀ ਹੋ ਸਕਦੀਆਂ, ਜੀਵ ਜੰਤੂਆਂ ਬਾਰੇ ਵੀ ਹੋ ਸਕਦੀਆਂ, ਘਰੇਲੂ ਵਸਤਾਂ ਬਾਰੇ ਵੀ ਹੋ ਸਕਦੀਆਂ। ਤਾਂ ਜਿਹੜੇ ਸਾਡੇ ਭਿੰਨ ਭਿੰਨ ਕਾਰੋਬਾਰ ਦੇ ਧੰਦੇ ਹੈ ਜਾਂ ਸੰਦ ਹੈ ਜਾਂ ਵਿਗਿਆਨਕ ਕੱਢ ਹੈ, ਉਹ ਸਾਰਾ ਕੁਝ ਕਿਤੇ ਨਾ ਕਿਤੇ ਇਹਨਾਂ ਬੁਝਾਰਤਾਂ ਦੇ ਵਿੱਚ ਰਮਿਆ ਹੋਇਆ ਅਸੀਂ ਦੇਖ ਸਕਦੇ ਹਾਂ। ਹੁਣ ਇਹ ਇੱਕ ਬੁਝਾਰਤ ਹੈ, ਉਹਦੇ ਵਿੱਚ ਤੁਸੀਂ ਦੇਖਿਓ ਕਿਸ ਚੀਜ਼ ਦਾ ਵਰਣਨ ਪੇਸ਼ ਕੀਤਾ ਗਿਆ। ਦੋ ਕਬੂਤਰ ਜੱਕਾ ਜੋੜੀ, ਰੰਗ ਉਹਨਾਂ ਦੇ ਕਾਲੇ, ਨਾ ਕੁਝ ਖਾਵਣ ਨਾ ਕੁਝ ਪੀਵਣ, ਰੱਬ ਉਹਨਾਂ ਨੂੰ ਪਾਲੇ। ਹੁਣ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈ, ਤੁਸੀਂ ਥੋੜ੍ਹਾ ਜਿਹਾ ਦਿਮਾਗ ਲਾਓ। ਇਹ ਕਾਹਦਾ ਜ਼ਿਕਰ ਹੈ, ਇਹਦਾ ਜਵਾਬ ਕੀ ਹੈ? ਅੱਖਾਂ। ਦੇਖੋ ਹੁਣ ਤੁਸੀਂ, ਅੱਖਾਂ। ਦੋ ਕਬੂਤਰ ਜੱਕਾ ਜੋੜੀ, ਰੰਗ ਉਹਨਾਂ ਦੇ ਕਾਲੇ, ਨਾ ਕੁਝ ਖਾਵਣ ਨਾ ਕੁਝ ਪੀਵਣ, ਰੱਬ ਉਹਨਾਂ ਨੂੰ ਪਾਲੇ। ਇੱਕ ਹੋਰ ਬੁਝਾਰਤ ਤੁਹਾਡੇ ਨਾਲ ਸਾਂਝੀ ਕਰਦਾ। ਹਰੀ ਹਰੀ ਗੰਦਲ ਬੜੀਓ ਮਿੱਠੀ, ਆਉਂਦੀ ਹੈ ਪਰ ਕਿਸੇ ਨਾ ਡਿੱਠੀ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਅਸੀਂ ਦੇਖ ਨਹੀਂ ਸਕਦੇ ਅਤੇ ਸਾਨੂੰ ਮਿੱਠੀ ਬੜੀ ਲੱਗਦੀ ਹੈ, ਆਨੰਦ ਬੜਾ ਆਉਂਦਾ ਹੈ? ਕੀ ਹੈ? ਗੂੜੀ ਨੀਂਦ। ਗੂੜੀ ਨੀਂਦ ਜਿਹੜੀ ਹੈ, ਹਰੀ ਹਰੀ ਗੰਦਲ ਬੜੀ ਉਹ ਮਿੱਠੀ, ਆਉਂਦੀ ਹੈ ਪਰ ਕਿਸੇ ਨਾ ਡਿੱਠੀ। ਦੇਖਣਾ ਕਹਿੰਦਾ, ਆਪਾਂ ਤਾਂ ਸੌ ਜਾਂਦੇ ਹਾਂ। ਇਵੇਂ ਇੱਕ ਹੋਰ ਬੁਝਾਰਤ ਤੁਹਾਡੇ ਨਾਲ ਸਾਂਝੀ ਕਰਦਾ। ਮਾਂ ਜੰਮੀ ਪਹਿਲਾਂ, ਬਾਪੂ ਜੰਮਿਆ ਪਿੱਛੋਂ, ਬਾਪੂ ਨੇ ਅੱਖ ਮਟਕਾਈ, ਵਿੱਚੋਂ ਦਾਦੀ ਨਿਕਲ ਆਈ। ਸੋਚੋ ਭਲਾ ਕੀ ਹੈ? ਕਪਾਹ, ਕਾਟਨ। ਪਹਿਲਾਂ ਮਾਂ ਜੰਮੀ, ਬਾਪੂ ਜੰਮਿਆ ਪਿੱਛੋਂ, ਬਾਪੂ ਨੇ ਅੱਖ ਮਟਕਾਈ, ਵਿੱਚੋਂ ਦਾਦੀ ਨਿਕਲ ਆਈ। ਯਾਨੀ ਟਿੰਡਾ ਜਦੋਂ ਫਟਦਾ ਹੈ ਉਹਦੇ ਵਿੱਚੋਂ ਕਪਾਹ ਦੀ ਸ਼ਕਲ 'ਚ ਦਾਦੀ ਜਿਹੜੀ ਹੈ ਬਾਹਰ ਆ ਜਾਂਦੀ ਹੈ। ਹੋਰ ਉਦਾਹਰਣ ਦੇਖੋ। ਲਾਲ ਸੂਹੀ ਪੋਟਲੀ, ਮੈਂ ਵੇਖ ਵੇਖ ਖੁਸ਼ ਹੋਈ। ਲਾਲ ਸੂਹੀ ਪੋਟਲੀ, ਮੈਂ ਵੇਖ ਵੇਖ ਖੁਸ਼ ਹੋਈ, ਹੱਥ ਲੱਗਾ ਅਤੇ ਪਿੱਟਣ ਲੱਗੀ, ਹੱਥ ਲੱਗਾ ਅਤੇ ਪਿੱਟਣ ਲੱਗੀ, ਨੀ ਅੰਮਾ ਮੈਂ ਮੋਈ। ਕੀ ਹੋ ਸਕਦਾ? ਲਾਲ ਮਿਰਚਾਂ। ਅਸਮਾਨੋਂ ਡਿੱਗਿਆ ਬੱਕਰਾ, ਅਸਮਾਨੋਂ ਡਿੱਗਿਆ ਬੱਕਰਾ, ਉਹਦੇ ਮੂੰਹ ਵਿੱਚੋਂ ਨਿਕਲੀ ਲਾਲ, ਢਿੱਡ ਪਾੜ ਕੇ ਵੇਖਿਆ ਉਹਦੀ ਛਾਤੀ ਉੱਤੇ ਵਾਲ। ਦੇਖੋ ਕੀ ਹੋ ਸਕਦਾ? ਅਸਮਾਨੋਂ ਡਿੱਗਿਆ ਬੱਕਰਾ, ਉਹਦੇ ਮੂੰਹ 'ਚੋਂ ਨਿਕਲੀ ਲਾਲ, ਢਿੱਡ ਪਾੜ ਕੇ ਵੇਖਿਆ ਉਹਦੀ ਛਾਤੀ ਉੱਤੇ ਵਾਲ। ਇਹ ਕੀ ਹੈ? ਅੰਬ। ਅੰਬ ਜਿਹੜਾ ਦਰਖਤ ਥੱਲੋਂ ਡਿੱਗਦਾ,
ਠੀਕ ਹੈ, ਤੇ ਜਦੋਂ ਉਹਨੂੰ ਨੱਪਦੇ ਆ ਉਹਦੇ ਮੂੰਹ ਦੇ ਵਿੱਚ, ਉਹਦੇ ਚੋਂ ਜਿਹੜੀ ਹੈਗੀ ਹੈ ਗੁੱਦਾ ਉਹਦਾ ਬਾਹਰ ਨੂੰ ਆਉਂਦਾ, ਫਿਰ ਆਪਾਂ ਉਹਨੂੰ ਛਿਲਕਾ ਉਤਾਰ ਦਿੰਦੇ ਹਾਂ, ਢਿੱਡ ਪਾੜ ਦਿੰਦੇ ਹਾਂ, ਤੇ ਫਿਰ ਉਹ ਜਿਹੜੀ ਵਿੱਚ ਗੁਠਲੀ ਨਿਕਲਦੀ ਹੈ ਉਹਦੇ ਤੇ ਰੇਸ਼ੇ ਜਿਹੇ ਹੁੰਦੇ ਆ ਜਿਹਨੂੰ ਵਾਲ ਕਿਹਾ ਜਾਂਦਾ। ਅਸਮਾਨੋਂ ਡਿੱਗਿਆ ਬੱਕਰਾ, ਉਹਦੇ ਮੂੰਹ ਦੇ ਨਿਕਲੀ ਲਾਲ, ਢਿੱਡ ਪਾੜ ਕੇ ਵੇਖਿਆ ਉਹਦੀ ਛਾਤੀ ਉੱਤੇ ਵਾਲ। ਇਵੇਂ ਹੋਰ ਦੇਖੋ, ਬਾਬਾ ਆਇਆ ਸਾਡੇ ਘਰ, ਬਾਬਾ ਆਇਆ ਸਾਡੇ ਘਰ, ਟੰਗ ਫਸਾਈ ਤੁਹਾਡੇ ਘਰ। ਕੀ ਹੁੰਦਾ? ਧੂੰਆਂ। ਧੂੰਆਂ ਜਿਹੜਾ ਹੈ ਉਹ ਬੇਰੋਕ ਆਂਢੀਆਂ ਗੁਆਂਢੀਆਂ ਦੇ ਵੀ ਚਲਾ ਜਾਂਦਾ, ਉਹ ਨਹੀਂ ਦੇਖਦਾ ਵੀ ਇਹਦੀ ਇਹਦੀ ਜੀ ਇਸ ਘਰ ਦੀ ਦੂਜੇ ਘਰ ਨਾਲ ਬਣਦੀ ਹੈ ਕਿ ਨਹੀਂ ਬਣਦੀ, ਉਹਨੇ ਤਾਂ ਚਲਾ ਹੀ ਜਾਣਾ। ਇੱਕ ਹੋਰ ਦੇਖੋ, ਹਨੇਰ ਕੁੱਪ ਹਨੇਰ ਕੁੱਪ ਹਨੇਰ ਕੁੱਪ ਥੰਮਿਆ, ਹਨੇਰ ਕੁੱਪ ਹਨੇਰ ਕੁੱਪ ਹਨੇਰ ਕੁੱਪ ਥੰਮਿਆ, ਨੂੰਹ ਨੇ ਮਾਰੀ ਲੱਤ ਸਹੁਰਾ ਜੰਮਿਆ, ਨੂੰਹ ਨੇ ਮਾਰੀ ਲੱਤ ਸਹੁਰਾ ਜੰਮਿਆ। ਇਹ ਕੀ ਹੈ? ਸਿੱਖਾਂ ਵਾਲੀ ਡੱਬੀ ਜਿਹਦੇ ਨਾਲ ਆਪਾਂ ਅੱਗ ਮਚਾਉਂਦੇ ਹਾਂ। ਅੱਗੇ ਦੇਖੋ, ਬਾਂਦਰ ਬੈਠਾ ਅੱਧ ਅਸਮਾਨ, ਨਾਲੇ ਮੰਗੇ ਤੀਰ ਕਮਾਨ, ਤੀਰ ਕਮਾਨ ਉੱਪੜੇ ਨਾ, ਬਾਂਦਰ ਹੇਠਾਂ ਉੱਤੇ ਨਾ। ਬਾਂਦਰ ਬੈਠਾ ਅੱਧ ਅਸਮਾਨ, ਨਾਲੇ ਮੰਗੇ ਤੀਰ ਕਮਾਨ, ਤੀਰ ਕਮਾਨ ਉੱਪੜੇ ਨਾ, ਬਾਂਦਰ ਹੇਠਾਂ ਉੱਤਰੇ ਨਾ। ਇਹ ਬੁਝਾਰਤ ਹੈ ਜਿੰਦਰੇ ਤੇ ਕੁੰਜੀ ਬਾਰੇ। ਪੇਕੇ ਸੀ ਮੈਂ ਲਾੜ ਲੜਿੱਕੀ, ਸਹੁਰੇ ਜਾ ਕੇ ਪੈ ਗਈ ਫਿੱਕੀ, ਜਿਸ ਦੇ ਨਾਲ ਲਈਆਂ ਸੀ ਲਾਵਾਂ, ਉਹਦੇ ਹੁਣ ਪਸੰਦ ਨਾ ਆਵਾਂ, ਉਹਨੇ ਕੀਤਾ ਹੋਰ ਵਿਆਹ, ਮੈਨੂੰ ਦਿੱਤਾ ਮਗਰੋਲਾ। ਇਹ ਹਾਲਤ ਕਿਹਦੀ ਹੁੰਦੀ ਹੈ? ਜੁੱਤੀ ਦੀ। ਪੇਕੇ ਸੀ ਮੈਂ ਲਾੜ ਲੜਿੱਕੀ, ਪੇਕੇ ਜਦੋਂ ਦੁਕਾਨ 'ਤੇ ਪਈ ਹੁੰਦੀ ਹੈ, ਲਾੜ ਲੜਿੱਕੀ ਹੁੰਦੀ, ਸ਼ੀਸ਼ੇ ਦੇ ਕੇਸ 'ਚ ਪਈ ਹੁੰਦੀ ਹੈ, ਫਿਰ ਉਹਨੂੰ ਕੋਈ ਖਰੀਦ ਕੇ ਲੈ ਜਾਂਦਾ, ਉਹ ਸਮਝੋ ਕਿ ਸਹੁਰੇ ਚਲੀ ਗਈ, ਜਿਹੜਾ ਲੈ ਕੇ ਜਾਂਦਾ ਉਹ ਸਮਝਦੀ ਮੈਂ ਇਹਦੇ ਨਾਲ ਵਿਆਹ ਹੀ ਗਈ, ਫਿਰ ਹੌਲੀ ਹੌਲੀ ਉਹ ਘੱਸ ਜਾਂਦੀ ਹੈ, ਉਹਦਾ ਰੰਗ ਬਦਰੰਗ ਹੋ ਜਾਂਦਾ, ਠੀਕ ਹੈ, ਫਿਰ ਉਹਨੂੰ ਬਦਲ ਕੇ ਆਪਾਂ ਹੋਰ ਲੈ ਆਉਂਦੇ ਹਾਂ। ਇਹ ਹੁੰਦੀ ਹੈ ਜੁੱਤੀ। ਇਵੇਂ ਜਿਹੜੀਆਂ ਸਾਡੀਆਂ ਸਾਕਾਦਾਰੀਆਂ ਬਾਰੇ ਵੀ ਬਹੁਤ ਸਾਰੀਆਂ ਬੁਝਾਰਤਾਂ ਜਿਹੜੀਆਂ ਉਹ ਸਾਨੂੰ ਮਿਲ ਜਾਂਦੀਆਂ। ਤਾਂ ਪੰਜਾਬੀ ਬੁਝਾਰਤਾਂ ਜਿਹੜੀਆਂ ਉਹ ਸਾਹਿਤ, ਇਤਿਹਾਸ, ਸਮਾਜ ਵਿਗਿਆਨ, ਮਾਨਵ ਵਿਗਿਆਨ ਅਤੇ ਭਾਸ਼ਾ ਵਿਗਿਆਨ ਦੀ ਦ੍ਰਿਸ਼ਟੀ ਤੋਂ ਬਹੁਤ ਹੀ ਮਹੱਤਵ ਰੱਖਦੀਆਂ। ਇਹਨਾਂ 'ਚ ਸਦੀਆਂ ਪੁਰਾਣੇ ਪੰਜਾਬ ਦੇ ਇਤਿਹਾਸਿਕ ਅਤੇ ਸੱਭਿਆਚਾਰਕ ਤੱਤ ਜਿਹੜੇ ਹੈ ਉਹ ਲੱਭੇ ਜਾ ਸਕਦੇ ਆ, ਦੇਖੇ ਜਾ ਸਕਦੇ ਆ। ਪਰ ਵਿਗਿਆਨ ਦੀ ਤਰੱਕੀ ਕਾਰਨ ਮਨੋਰੰਜਨ ਦੇ ਸਾਧਨ ਤਬਦੀਲ ਹੋ ਗਏ ਹੈ, ਰੇਡੀਓ ਟੈਲੀਵਿਜ਼ਨ ਤੋਂ ਅੱਗੇ ਵੱਧ ਕੇ ਮੋਬਾਈਲ, ਕੇਬਲ ਕਲਚਰ ਅਤੇ ਇੰਟਰਨੈੱਟ ਆ ਗਿਆ, ਤਾਂ ਜਿਹੜਾ ਸਮੂਹਿਕ ਤੌਰ 'ਤੇ ਜਿਹੜਾ ਮਾਣੇ ਜਾਂਦੇ ਮਨੋਰੰਜਨ ਦੇ ਸਾਧਨ ਕਾਫੀ ਹੱਦ ਤੱਕ ਸਮਾਪਤ ਹੋ ਚੱਲੇ ਹੈ। ਇਸੇ ਕਰਕੇ ਬੁਝਾਰਤਾਂ ਜਿਹੜੀਆਂ ਸਿਰਜਣ ਦੀ, ਬੁਝਾਰਤਾਂ ਨੂੰ ਪਾਉਣ ਦੀ ਅਤੇ ਬੁਝਾਰਤਾਂ ਨੂੰ ਬੁੱਝਣ ਦੀ ਪਰੰਪਰਾ ਵੀ ਕਿਤੇ ਨਾ ਕਿਤੇ ਮਿਟਦੀ ਜਾ ਰਹੀ ਹੈ, ਅਤੇ ਸਾਨੂੰ ਇਸ ਵਡਮੁੱਲੇ ਖਜ਼ਾਨੇ ਨੂੰ ਸੰਭਾਲਣ ਦੀ ਲੋੜ ਹੈ, ਇਹਨੂੰ ਜਿਉਂਦਾ ਰੱਖਣ ਲਈ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਤਾਂ ਇਸ ਤਰ੍ਹਾਂ ਇਸ ਨਿਬੰਧ ਦੇ ਵਿੱਚ ਮਾਧਪੁਰੀ ਨੇ ਵਿਸ਼ਾ ਜਿਹੜਾ ਲਿਆ ਹੈ ਉਹ ਬੁਝਾਰਤਾਂ ਦੇ ਲੋਕ ਜੀਵਨ ਨਾਲ ਸੰਬੰਧ, ਇਹਨਾਂ ਦੀ ਉਤਪਤੀ ਅਤੇ ਵਿਕਾਸ, ਸੰਸਾਰ ਭਰ 'ਚ ਕਿਵੇਂ ਪ੍ਰਚਲਿਤ ਹੋਈਆਂ, ਇਹਨਾਂ ਦੀ ਪੁਰਾਤਨ ਪਰੰਪਰਾ ਕਿਸ ਤਰ੍ਹਾਂ ਦੀ ਹੈ, ਇਹਨਾਂ 'ਚ ਸੰਭਾਲੇ ਜਿਹੜੇ ਸੱਭਿਆਚਾਰਕ ਤੱਤਾਂ ਬਾਰੇ ਜਾਣਕਾਰੀ ਹੈ ਉਹਨੂੰ ਸੰਭਾਲਣ ਦੀ ਲੋੜ ਹੈ। ਅਤੇ ਇਸ ਤਰ੍ਹਾਂ ਜਿਹੜਾ ਨਿਬੰਧਕਾਰ ਹੈ ਉਹ ਭਿੰਨ ਭਿੰਨ ਪ੍ਰਕਾਰ ਦੀਆਂ ਬੁਝਾਰਤਾਂ ਦੇ ਨਮੂਨੇ ਪੇਸ਼ ਕਰਕੇ ਇਹਨਾਂ ਬੁਝਾਰਤਾਂ ਦੀ ਅਮੀਰੀ ਜਿਹੜੀ ਹੈ ਉਹ ਪੇਸ਼ ਕਰਦਾ ਦੇਖਿਆ ਜਾ ਸਕਦਾ। ਸੋ ਇਹ ਸੀ ਬੁਝਾਰਤਾਂ ਜਾਂ ਬੁੱਝਣ ਵਾਲੀਆਂ ਬਾਤਾਂ। ਮਿਲਦੇ ਹਾਂ ਕਿਸੇ ਅਗਲੇ ਲੈਕਚਰ 'ਚ ਕਿਸੇ ਨਵੇਂ ਟੌਪਿਕ ਨਾਲ, ਤਦ ਤੱਕ ਲਈ ਰੱਬ ਰੱਖਾ।